ਸਤਿ ਸ਼੍ਰੀ ਅਕਾਲ ਜੀ। ਅੱਜ ਦੋ ਸਨੇਕ ਰੈਸਕਿਊ ਕੀਤੇ ਆ, ਦੋ ਹੀ ਸਪੈਕਟੀਕਲ ਕੋਬਰਾ ਵਾ। ਆਹ ਕਿਸੇ ਦੇ ਅੰਦਰ ਵੜ ਗਿਆ ਸੀ ਅਤੇ ਆਹ ਕਬੂਤਰਾਂ ਦੇ ਕੁੰਡੇ 'ਚ ਵੜ ਗਿਆ ਸੀ। ਇਹਨੇ ਕਾਫੀ 6-7 ਕਬੂਤਰ ਮਾਰਦੇ ਆ। ਆਪਣੇ ਭਾਰਤ ਦੇ ਵਿੱਚ ਬਹੁਤ ਤਰ੍ਹਾਂ ਦੇ ਸੱਪ ਅਲੱਗ ਅਲੱਗ ਤਰ੍ਹਾਂ ਦੇ, ਜਿਹੜਾ ਰੈਡ ਸਨੇਕ, ਕੋਮਨ ਗੁਲਫ ਸਨੇਕ, ਕੋਮਨ ਕੈਟ ਸਨੇਕ, ਕੁਕਰੀ ਸਨੇਕ, ਕਿਲ ਬੈਕ, ਵਾਟ ਸਨੇਕ, ਇਹਨਾਂ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦੀ ਹੈ। 3 ਸਨੇਕ ਇੱਦਾਂ ਦੇ ਜਿਨ੍ਹਾਂ 'ਚ ਜ਼ਹਿਰ ਹੁੰਦੀ ਆ, ਇੱਕ ਸਪੈਕਟੀਕਲ ਕੋਬਰਾ ਹੋ ਗਿਆ, ਇੱਕ ਕੋਮਨ ਕ੍ਰੇਜ਼ ਹੋ ਗਿਆ ਅਤੇ ਇੱਕ ਰਸਲ ਵਾਈਪਰ। ਬਾਕੀ ਸੱਪਾਂ ਦਾ ਕਿਸੇ ਦਾ ਵੀ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਕਿਹੜਾ ਜ਼ਹਿਰੀਲਾ ਕਿਹੜਾ ਨਹੀਂ, ਪਰ ਇਹਦਾ ਫੁੱਡ ਤੋਂ ਪਤਾ ਲੱਗ ਜਾਂਦਾ ਕਿ ਜ਼ਹਿਰੀਲਾ ਵਾ, ਕਿਉਂਕਿ ਜ਼ਿਆਦਾ ਸ਼ਿਵਜੀ ਦੇ ਗਲੇ 'ਚ ਵੀ ਆ ਅਤੇ ਉੱਦਾਂ ਵੀ ਜਦੋਂ ਕਿਸੇ ਦੇ ਸਾਹਮਣੇ ਆਉਂਦਾ ਤਾਂ ਆਪਣਾ ਫੁੱਡ ਚੱਕ ਲੈਂਦਾ। ਹੋਰ ਕਿਸੇ ਵੀ ਸਨੇਕ 'ਚ ਇੱਦਾਂ ਦੀ ਖਾਸੀਅਤ ਨਹੀਂ ਹੈਗੀ ਕਿ ਉਹ ਆਪਣਾ ਫੁੱਡ 'ਚ ਚੱਕ ਸਕੇ। ਇਹੀ ਇੱਕ ਸਨੇਕ ਇੱਦਾਂ ਦਾ ਜਿਹੜਾ ਆਪਣਾ ਫੁੱਡ ਚੱਕ ਲੈਂਦਾ ਵਾ, ਅਤੇ ਆਹ ਤੁਹਾਨੂੰ ਹੁਣ ਕੱਢ ਕੇ ਦਿੰਦਾ। ਕੁੱਤੇ ਵਿੱਚ ਸਰ ਇੱਕ ਤਾਂ ਨਿਕਲ ਗਿਆ, ਇੱਕ ਇਸ ਵਿੱਚ ਇਹ ਵੀ ਖਾਸੀਅਤ ਆ, ਬਾਕੀ ਜਿੰਨੇ ਸਨੇਕ ਆ ਉਹ ਦਿਖਾਈ ਦਿੰਦੇ ਹੀ ਭੱਜ ਜਾਂਦੇ ਆ। ਇਹ ਸਨੇਕ ਇੱਦਾਂ ਵਾ, ਇਹ ਸਾਹਮਣੇ ਖੜ ਜਾਂਦਾ, ਮੋਹਰੇ ਉਹ ਪੂਰਾ ਅਟੈਕ ਕਰਦਾ ਵਾ। ਦੇਖ ਸਕਦੇ ਤੁਸੀਂ, ਇਹ ਸਟਿੱਕ ਵੀ ਮੈਂ ਚੱਕਦੀ ਆ, ਪਰ ਇਹਦਾ ਜਾਣ ਦਾ ਕੋਈ ਮੂਡ ਨਹੀਂ ਹੈਗਾ ਅੱਜ ਤੱਕ। ਚਲੋ